100 करोड़ नाल ये हस्पताल जिहड़े डिस्ट्रिक्ट लैवल दे है ते सब डिवीजन लैवल दे है वो अपग्रेड किए जाएंगे। साहब क्योंकि ये पहला साल है, मैं इस साल 80 करोड़ रुपया इन मेडिकल कॉलेज रखना। सत श्री अकाल, मैं हाँ तुहाडे नाल प्रकाश फुलारा ते तुसी वेख रहे हो स्काई न्यूज़ पंजाब। पंजाब सरकार नू लैके एक वड्डा खुलासा होया। पंजाब दी माड़ी आर्थिक हालात दे होर विगड़न दे भी आसार नज़र आ रहे हैं। पंजाब कर्ज दे बोझ दे तले लगातार दबदा नज़र जा रहा है और 100 करोड़ नाल ये हस्पताल जिहड़े डिस्ट्रिक्ट लैवल दे है ते सब डिवीजन लैवल दे है वो अपग्रेड किए जाएंगे। इस बारे कंट्रोलर अते ऑडिटर जनरल ऑफ इंडिया ने यानी कि कैग दी ताज़ा रिपोर्ट दे विच भी एक वड्डा खुलासा होया है। यह खुलासा हैरान कर देने वाला है। कैग दी इस रिपोर्ट दे मुताबिक 2022 ते 23 दे विच 3 लाख करोड़ कर्जा होने की संभावना जाहिर की जा रही है। 2024 ते 25 की जेकर आप गल करिए फिर पंजाब दे सिर दे उत्ते जेड़ा कर्जा है वो दस्या जा रहा है कि 2024 ते 25 दे विच 3 करोड़ 73 लाख का हो सकता है। इस तो अलावा जेकर गल करिए 2028-29 दे विच 6.33 लाख करोड़ कर्ज होने की संभावना कैग ने अपनी इस रिपोर्ट दे विच जाहिर की है। इस रिपोर्ट के मुताबिक पंजाब दे सिर जो कर्जा 2019-20 दे विच 2.73 लाख करोड़ के करीब सी और रफ्तार दे नाल वधदा जा रहा है। जे गल करिए 2024-25 दे विच यही कर्जा जिहड़ा सरकार दे उत्ते है पंजाब दे उत्ते है वह 3.73 लाख 988 हो जाएगा। इस विचकार जेकर पिछले साल दौरान पंजाब दे सिर दे उत्ते जिहड़ा कर्जा है उहदी गल करिए पिछले साल दे दौरान पंजाब दे सिर दे उत्ते कर्जा 4 गुणा वध गया। जेकर गल करिए अकाली भाजपा गठजोड़ वाली सरकार दी यानी कि हुण जिहड़ी सत्ता दे विच काबज है कांग्रेस सरकार, उस तो पहला दी जिहड़ी सरकार सी उस वेले 2007 दे विच पंजाब दे सिर दे उत्ते कर्जा 40,000 करोड़ दे करीब सी। 2017-18 दी चोण तो बाद यह कर्जा 1,53,773 करोड़ रुपए तक पहुंच गया। हैरानी की गल तो यह है कि इस तो बाद 2016-17 ते 2018-19 दे विच सूबे वालों ले जाने वाले कर्जे दे विच भी 25,500 करोड़ रुपए का वाधा होया। यानी कि पंजाब दे सिर दे उत्ते जिहड़ा कर्जा हैगा है वह जिहड़ा कर्जा है उन्नू उतारन वास्ते भी सरकार समय समय से कर्जे नू उतारन वास्ते भी कर्ज लै रही है। कैग की रिपोर्ट के मुताबिक खेतीबाड़ी सैक्टर नू दित्ती जा रही सबसिडी सूबे की एक माड़ी आर्थिक हालात का मुख्य कारण बनया होया। पंजाब दे उत्ते कर्जा इस हाल दे विच वध्या होया है कि पंजाब दे विच पैदा होने वाले हर एक बच्चे दे उत्ते जदों ही वह जन्म लैंदा है तो उसके मगरों ही वह कर्जाई हो जाता है। पंजाब दे विच पैदा होने वाला बच्चा जन्म तो ही उसके उपर कर्ज चढ़ जाता है। तो 2020 दी जिहड़ी रिपोर्ट है उसके मुताबिक आपां गल करिए फिर पंजाब च पैदा होने वाला हर बच्चा करीब 82,666 रुपए का कर्जदार हो जाता है। अज की डेट दे विच जे गल करिए 2020 दी रिपोर्ट सी लेकिन 2021 दे विच ये मन्या जा रहा है, अनुमान लाया जा रहा है कि करीब जे पंजाब दे हर एक बच्चे दे उत्ते 90,000 रुपए का कर्ज हैगा। तो चिंता का एक वड्डा कारण है क्योंकि इस तो सूबे की खस्ताहाल आर्थिक हालात का तुसी आसानी दे नाल अंदाजा ला सकते हो कि पंजाब जड़ा कदे पहले नंबर ते हुंदा है विधानसभा दे विच बजट पेश करन लग्या
ਮਨਪ੍ਰੀਤ ਸਿੰਘ ਬਾਦਲ ਨੇ ਇਹ ਗੱਲ ਕਹੀ ਸੀ ਕਿ ਪੰਜਾਬ ਪਹਿਲਾਂ ਇੱਕ ਨੰਬਰ 'ਤੇ ਹੁੰਦਾ ਸੀ, ਲੇਕਿਨ ਹੁਣ ਇਹ 10ਵੇਂ ਨੰਬਰ 'ਤੇ ਹੈ, 10ਵੇਂ ਪਾਇਦਾਨ 'ਤੇ ਹੈ। ਅਤੇ ਇਹ ਜਿਹੜੀ ਆ ਮਾੜੀ ਵਿੱਤੀ ਹਾਲਤ ਪੰਜਾਬ ਦੀ ਹੈਗੀ ਹੈ, 1 ਤੋਂ 10 ਤੱਕ ਪਹੁੰਚਣ ਦੀ, ਇਹ ਸਾਰੀ ਐਸੇ ਦੀ ਕਹਾਣੀ ਹੈ। ਪੰਜਾਬ ਦੇ ਸਿਰ ਉੱਤੇ ਕਰਜ਼ਾ ਇਸ ਹਾਲ ਤੱਕ ਵੱਧ ਚੁੱਕਿਆ ਹੈ ਕਿ ਸਰਕਾਰ ਇਸ ਕਰਜ਼ ਨੂੰ ਉਤਾਰਨ ਵਾਸਤੇ ਵੀ ਲਗਾਤਾਰ ਕਰਜ਼ ਦੇ ਉੱਤੇ ਕਰਜ਼ ਲਈ ਜਾ ਰਹੀ ਹੈ। ਇਹੀ ਕਾਰਨ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਵਿਕਾਸ ਕਾਰਜਾਂ ਦੇ ਕੰਮ ਨੇ ਉਹ ਰੁਕ ਜਾਂਦੇ ਨੇ, ਆਧਰ ਦੇ ਵਿੱਚ ਲਟਕ ਜਾਂਦੇ ਨੇ। ਸਰਕਾਰਾਂ ਜਿਹੜਾ ਵਾਅਦਾ ਕਰਕੇ, ਜਨਤਾ ਦੇ ਨਾਲ ਜਿਹੜਾ ਵਾਅਦਾ ਕਰਕੇ ਸੱਤਾ 'ਤੇ ਕਾਬਜ਼ ਹੁੰਦੀਆਂ ਨੇ, ਫਿਰ ਉਹ ਵਾਅਦੇ ਨਹੀਂ ਹੋ ਪਾਉਂਦੇ। ਇਹੀ ਕਾਰਨ ਹੈ ਕਿ ਜਿਹੜਾ ਪੰਜਾਬ ਦੇ ਉੱਪਰ ਕਰਜ਼ ਵਧਿਆ ਜਾ ਰਿਹਾ ਹੈ, ਅਤੇ ਇਸ ਦੇ ਨਾਲ ਰੋਜ਼ਗਾਰ ਦੇ ਸਾਧਨ, ਰੋਜ਼ਗਾਰ ਦਾ ਸਕੋਪ ਪੰਜਾਬ ਦੇ ਵਿੱਚ ਨਜ਼ਰ ਨਹੀਂ ਆ ਰਿਹਾ, ਅਤੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਲਗਾਤਾਰ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਜੇਕਰ ਸਰਕਾਰੀ ਨੌਕਰੀਆਂ ਦੀ ਗੱਲ ਕੀਤੀ ਜਾਵੇ ਤਾਂ ਜ਼ਿਆਦਾਤਰ ਡਿਪਾਰਟਮੈਂਟ ਲਗਾਤਾਰ ਪ੍ਰਾਈਵੇਟ ਹੋਈ ਜਾ ਰਹੇ ਨੇ। ਬਿਜਲੀ ਬੋਰਡ ਦਾ ਜਿਹੜਾ ਡਿਪਾਰਟਮੈਂਟ ਸੀ ਉਹ ਤੱਕ PSPCL ਬਣਾ ਦਿੱਤਾ ਗਿਆ ਪੰਜਾਬ ਰਾਜ ਬਿਜਲੀ ਬੋਰਡ ਨੂੰ, ਸਰਕਾਰੀ ਨੌਕਰੀਆਂ ਖਤਮ ਲਾ ਲਓ। ਲੇਕਿਨ ਇਸ ਤੋਂ ਇਲਾਵਾ ਜਿਹੜੀ ਸਰਕਾਰੀ ਨੌਕਰੀਆਂ ਹੈਗੀਆਂ ਨੇ ਉਹਦੇ ਵਿੱਚ ਪੋਸਟਾਂ ਤਾਂ ਖਾਲੀਆਂ ਨੇ, ਲੇਕਿਨ ਸਰਕਾਰ ਉਹਨਾਂ ਪੋਸਟਾਂ ਨੂੰ ਨਹੀਂ ਭਰ ਰਹੀ ਹੈ, ਕਿਉਂਕਿ ਜਿਹੜੇ ਮੌਜੂਦਾ ਹਾਲਾਤਾਂ ਦੇ ਵਿੱਚ ਜਿਹੜੇ ਇਸ ਵਕਤ ਕੰਮ ਕਰ ਰਹੇ ਨੇ ਉਹਨਾਂ ਦੀ ਤਨਖਾਹ ਤੱਕ ਕਈ ਡਿਪਾਰਟਮੈਂਟਸ ਦੀ ਰੁਕ ਜਾਂਦੀਆਂ ਨੇ, ਪੈਨਸ਼ਨਾਂ ਤੱਕ ਰੁਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅਤੇ ਇਸ ਦੇ ਵਿੱਚ ਸਵਾਲ ਇਹ ਹੀ ਪੈਦਾ ਹੁੰਦਾ ਹੈ ਕਿ ਜੇ ਪੰਜਾਬ ਦੇ ਉੱਤੇ ਲੱਖਾਂ ਕਰੋੜਾਂ ਰੁਪਇਆ ਦਾ ਕਰਜ਼ਾ ਹੈ ਤਾਂ ਫਿਰ ਪੰਜਾਬ ਕਿਵੇਂ ਅੱਗੇ ਵਧੇਗਾ, ਪੰਜਾਬ ਕਿਵੇਂ ਤਰੱਕੀ ਕਰੇਗਾ, ਕਿਵੇਂ ਪੰਜਾਬ ਦੇ ਨਾਲ ਜਿਹੜਾ ਪੰਜਾਬ ਦੇ ਲੋਕਾਂ ਨਾਲ ਕੈਪਟਨ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਘਰ ਘਰ ਨੌਕਰੀ ਦਾ, ਉਹ ਕਿਵੇਂ ਪੂਰਾ ਹੋਗਾ, ਕਿਉਂਕਿ ਪੰਜਾਬ ਦੇ ਉੱਤੇ ਤਾਂ ਲਗਾਤਾਰ ਕਰਜ਼ ਦੇ ਉੱਤੇ ਕਰਜ਼ ਚੜਿਆ ਜਾਂਦਾ ਹੈ। ਨਾਲ ਹੀ ਨਾਲ ਜੇ ਰੋਜ਼ਗਾਰ ਨਾ ਮਿਲਿਆ ਤਾਂ ਪੰਜਾਬ ਦਾ ਜਿਹੜਾ ਨੌਜਵਾਨੀ ਹੈਗੀ ਹੈ ਉਹ ਪ੍ਰਭਾਵਿਤ ਹੋਊਗੀ, ਵਿੱਤੀ ਸੰਕਟ ਹੋਊਗਾ, ਘਰ ਘਰ ਦੇ ਵਿੱਚ ਵਿੱਤੀ ਸੰਕਟ ਹੋਊਗਾ, ਅਤੇ ਫਿਰ ਇਹ ਜਿਹੜੇ ਚੀਜ਼ਾਂ ਨੇ ਇਹ ਪੰਜਾਬ ਨੂੰ ਪਿੱਛੇ ਦੇ ਵੱਲ ਧਕੇਲ ਦੇਣਗੇ। ਸਾਲ 2020 ਦੀ ਗੱਲ ਕਰੀਏ ਤਾਂ ਸਾਲ 2020 ਦੇ ਵਿੱਚ ਹੀ 2021 ਤੱਕ ਪੰਜਾਬ ਸਰਕਾਰ ਦੇ ਉੱਤੇ ਜਿਹੜਾ ਕਰਜ਼ ਸੀਗਾ ਉਹ 2.60 ਕਰੋੜ ਦਾ ਸੀਗਾ, ਲੇਕਿਨ ਵਿਧਾਨ ਸਭਾ ਦੇ ਵਿੱਚ ਬਜਟ ਪੇਸ਼ ਕਰਦਿਆਂ ਜਦੋਂ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਰਿਪੋਰਟ ਸਾਹਮਣੇ ਰੱਖੀ ਕਿ ਪੰਜਾਬ ਦੇ ਉੱਤੇ ਕਿੰਨਾ ਕਰਜ਼ ਹੈ, ਤਾਂ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਕਰਜ਼ ਹੈ ਉਹ 2.73 ਕਰੋੜ ਦਾ ਹੈ। ਤਾਂ ਮੌਜੂਦਾ ਕਾਂਗਰਸ ਸਰਕਾਰ ਨੇ ਆਪਣੇ ਹੁਣ ਤੱਕ ਦੇ 4 ਸਾਲਾਂ ਦੇ ਕਾਰਜਕਾਲ ਦੇ ਵਿੱਚ ਸੂਬਾ ਸਰਕਾਰ ਪੰਜਾਬ ਦੀ ਆਰਥਿਕ ਹਾਲਾਤਾਂ ਨੂੰ ਮਜ਼ਬੂਤ ਕਰਨ 'ਤੇ ਨਾਕਾਮਯਾਬ ਰਹੀ ਹੈ। ਅਸੀਂ ਕਹਿ ਸਕਦੇ ਹਾਂ ਕਿ 4 ਸਾਲ ਦੇ ਵਿੱਚ ਪੰਜਾਬ ਦੀ ਜਿਹੜੀ ਆਰਥਿਕ ਹਾਲਾਤਾਂ ਨੇ ਉਹਨਾਂ ਨੂੰ ਸਹੀ ਨਹੀਂ ਕੀਤਾ ਗਿਆ। ਸਰਕਾਰ ਉਪਰਾਲੇ ਬੇਸ਼ੱਕ ਸਰਕਾਰ ਨੇ ਬਹੁਤ ਜੇ ਕੀਤੇ ਹੋਣੇ ਹੋਣ, ਲੇਕਿਨ ਤਸਵੀਰ ਅੱਜ ਵੀ ਉਹੀ ਹੈ। ਬਾਕਾਇਦਾ ਜੇ ਅਸੀਂ ਕਹੀਏ ਤਾਂ ਪਿਛਲੇ ਸਾਲਾਂ ਦੇ ਨਾਲੋਂ ਪੰਜਾਬ ਦੇ ਉੱਤੇ ਜਿਹੜਾ ਕਰਜ਼ ਹੈਗਾ, ਕਰਜ਼ ਦਾ ਬੋਝ ਹੈਗਾ, ਉਹ 4 ਗੁਣਾ ਵਧਿਆ ਹੈ। ਇਹੀ ਕਾਰਨ ਹੈ ਕਿ ਵਿਰੋਧੀ ਧਿਰਾਂ ਦੇ ਵੱਲੋਂ ਵੀ ਲਗਾਤਾਰ ਕਾਂਗਰਸ ਸਰਕਾਰ ਨੂੰ ਸੂਬੇ ਦੇ ਸਿਰ ਉੱਤੇ ਵੱਧ ਰਹੇ ਕਰਜ਼ ਦੇ ਕਾਰਨ ਘੇਰਿਆ ਜਾ ਰਿਹਾ ਹੈ। ਪੰਜਾਬ ਵਿਧਾਨ ਸਭਾ ਵਿੱਚ ਬਜਟ ਪੇਸ਼ ਕਰਦਿਆਂ ਮਨਪ੍ਰੀਤ ਸਿੰਘ ਬਾਦਲ ਨੇ ਪੰਜਾਬ ਸਿਰ ਚੜ੍ਹੇ ਲੱਖਾਂ ਕਰੋੜਾਂ ਦੇ ਕਰਜ਼ ਦਾ ਜਿਹੜਾ ਜ਼ਿੰਮੇਦਾਰ ਹੈ ਉਹ ਪੂਰਵ ਦੀ ਅਕਾਲੀ ਭਾਜਪਾ ਸਰਕਾਰ ਨੂੰ ਦੱਸਿਆ ਹੈ। ਇਹਦੇ ਵਿੱਚ ਇੱਕ ਗੱਲ ਤਾਂ ਸਾਫ਼ ਤੌਰ ਦੇ ਵਿੱਚ ਹੈ ਕਿ ਸਰਕਾਰਾਂ ਕੋਈ ਵੀ ਹੋਣ, ਜੇ ਸਵਾਲ ਚੁੱਕੇ ਜਾਂਦੇ ਨੇ ਤਾਂ ਫਿਰ ਉਹ ਆਪਣੇ ਪੂਰਵ ਦੀ ਜਿਹੜੀ ਸਰਕਾਰਾਂ ਨੇ ਉਹਨਾਂ ਨੂੰ ਦੋਸ਼ੀ ਠਹਿਰਾਉਣਾ ਸ਼ੁਰੂ ਕਰ ਦਿੰਦੀਆਂ ਨੇ। ਲੇਕਿਨ ਬਜਟ ਦੇ ਵਿੱਚ ਜਿਸ ਹਿਸਾਬ ਨਾਲ ਚੁਣਾਵੀ ਬਜਟ ਇਹ ਵੇਖਣ ਨੂੰ ਮਿਲਿਆ, ਉਸ ਦੇ ਵਿਚਕਾਰ ਜੇਕਰ ਗੱਲ ਕਰੀਏ ਕਿ ਪੰਜਾਬ ਦੇ ਉੱਪਰ ਪੰਜਾਬ ਦੀ ਜਿਹੜੀ ਵਿੱਤੀ ਹਾਲਤ ਹੈ ਉਹ ਸਹੀ ਨਹੀਂ ਹੈ, ਖਜ਼ਾਨਾ ਖਾਲੀ ਹੈ, ਲੇਕਿਨ ਖਜ਼ਾਨਾ ਮੰਤਰੀ ਇਹ ਕਹਿੰਦੇ ਨੇ ਕਿ ਸਰਕਾਰ ਨੇ ਇਹਨਾਂ 4 ਸਾਲਾਂ ਦੇ ਵਿੱਚ ਪੰਜਾਬ ਦੀ ਵਿੱਤੀ ਹਾਲਤ ਨੂੰ ਸੁਧਾਰਨ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ ਨੇ ਅਤੇ ਤਸਵੀਰ ਨੂੰ ਕਾਫੀ ਬਦਲਿਆ, ਲੇਕਿਨ ਕਾਗਜ਼ਾਂ ਦੇ ਵਿੱਚ ਜਿਹੜੇ ਅੰਕੜੇ ਨੇ ਉਹ ਗਵਾਹੀ ਇਸ ਗੱਲ ਦਾ ਦਿੰਦੇ ਨੇ ਕਿ ਸਰਕਾਰ ਬੇਸ਼ੱਕ ਮੂੰਹ ਜਵਾਨੀ ਕੁਛ ਵੀ ਕਵੇ, ਲੇਕਿਨ ਸੱਚ ਉਹੀ ਹੈ ਜਿਹੜਾ ਕਾਗਜ਼ਾਂ ਦੇ ਵਿੱਚ ਰਿਪੋਰਟ ਬਣ ਕੇ ਜਨਤਾ ਦੇ ਸਾਹਮਣੇ ਆਉਂਦਾ ਹੈ, ਲੋਕਾਂ ਦੇ ਸਾਹਮਣੇ ਆਉਂਦਾ ਹੈ। ਅਤੇ ਇਹ ਜਿਹੜਾ ਲੋਕਾਂ ਦੇ ਸਾਹਮਣੇ ਸਬੂਤ ਇੱਕ ਆਇਆ, ਰਿਪੋਰਟ ਇੱਕ ਆਈ ਹੈ, ਭਾਵੇਂ ਉਹ ਕੈਗ ਦੀ ਰਿਪੋਰਟ ਹੈ, ਉਸਨੇ ਇਹੀ ਪੇਸ਼ ਕੀਤਾ ਹੈ ਕਿ ਪੰਜਾਬ ਦਾ ਹਰ ਇੱਕ ਬੱਚਾ ਕਰਜ਼ਾਈ ਹੈ। ਪੰਜਾਬ ਦੇ ਹਰ ਇੱਕ ਬੱਚੇ ਦੇ ਉੱਤੇ ਕਰੀਬ 90,000 ਦਾ ਕਰਜ਼ ਹੈਗਾ, ਅਤੇ ਇਹੋ ਜਿਹੇ ਸਿਸਟਮ ਦੇ ਵਿੱਚ ਸਮਝਿਆ ਜਾ ਸਕਦਾ ਕਿ ਪੰਜਾਬ
तरक्की दी राहां दे विच अगे वध पाएगा कि पंजाब हुण अगे जिहड़ा 10वें नंबर ते आ गया एक नंबर तो कि वह छेती आने वाले कुछ साल दे विच सानू 10वें तो एक नंबर ते पहुँचता हुआ दिखाई देगा क्योंकि पंजाब दे विच लगातार रोज़गार भी खत्म होता जा रहा है। फिलहाल हुंदे वास्ते इन्ना ही, होर ताज़ा तरीन खबरों लई तुसीं वेखदे रहो स्काई न्यूज़ पंजाब।